ਮੈਂ ਬਦਕਾਰ ਤੇ ਦਰਬਾ ਕਹਿੰਦਾ ਮੈਂ ਬਦਕਾਰ ਤੇ ਇਹ ਦਰਬਾ ਕਹਿੰਦਾ ਤੇ ਮੈਂ ਇਸ ਗੱਲੋਂ ਪਈ ਛੱਕਾਂ ਮੈਂ ਇਸ ਦਰਬਾਜੋ ਹਾਂ ਇਸ ਦਰਬਾਜੋ ਮੇਰੀ ਬਖਸ਼ਿਸ਼ ਨਹੀਂ ਤੇ ਮੈਂ ਇਹ ਦਰ ਛੋੜ ਨਾ ਸਕਾਂ ਇਸ ਦਰਬਾਜੋ ਮੇਰੀ ਬਖਸ਼ਿਸ਼ ਨਾ ਤੱਕਦੇ ਨੇ ਘਰ ਰੱਬ ਦਾ ਪਰ ਮੈਂ ਬਾਬਾ ਰੋਡੇ ਸ਼ਾਹ ਦੇ ਦਰ ਵੱਲ ਤੱਕਾ ਲੋਕ ਤੇ ਤੱਕਦੇ ਘਰ ਰੱਬ ਦਾ ਪਰ ਮੈਂ ਬਾਬਾ ਰੋਡੇ ਸ਼ਾਹ ਦੇ ਦਰ ਵੱਲ ਤੱਕਾ ਇਤਨਾ ਸ਼ਹੀਦ ਗਮ ਹੈ ਐਸਾ ਸੇ ਗਮ ਨਹੀਂ ਕੈਸੇ ਕਹੂੰ ਕਿ ਆਪਕਾ ਮੁਝ ਪਰ ਕਰਮ ਨਹੀਂ ਕੈਸੇ ਕੈਸੇ ਕਹੂੰ ਕਿ ਆਪਕਾ ਮੁਝ ਪਰ ਕਰਮ ਨਹੀਂ ਇਤਨਾ ਸ਼ਹੀਦ ਗਮ ਹੈ ਐਸਾ ਸੇ ਗਮ ਨਹੀਂ ਕੈਸੇ ਕਹੂੰ ਯਾ ਬਾਬਾ ਰੋਡੇ ਸ਼ਾਹ ਆਪਕਾ ਮੁਝ ਪਰ ਕਰਮ ਨਹੀਂ ਮੰਜ਼ਿਲ ਮੁਝੇ ਮਿਲੇ ਨਾ ਮਿਲੇ ਕੋਈ ਇਸਕਾ ਗਮ ਨਹੀਂ ਮੰਜ਼ਿਲ ਮੁਝੇ ਮਿਲੇ ਨਾ ਮਿਲੇ ਕੋਈ ਇਸਕਾ ਗਮ ਨਹੀਂ ਤੁਮ ਸਾਥ ਸਾਥ ਹੋ ਮੇਰੇ ਕਿਆ ਯੇ ਵੀ ਤੋ ਕਮ ਨਹੀਂ ਸਾਡਾ ਹੀ
तौहीद का उजाला मेरे सामने तो है, तौहीद का उजाला मेरे सामने तो है। मेरे सामने तो है रूहानियत का प्याला, मेरे सामने तो है रूहानियत का प्याला, मेरे सामने तो है। अब मुझको मांगने की जरूरत ही ना रही, खबर नहीं क्या खोया मैंने पाया, मुझे कुछ खबर नहीं क्या खोया, क्या खोया मैंने पाया, मुझे कुछ खबर नहीं क्या खोया मैंने पाया, मुझे कुछ खबर नहीं क्या खोया मैंने पाया, मुझे कुछ खबर नहीं। दुनिया में दुनियादारी का मुझ पर असर नहीं, दुनिया में दुनियादारी का मुझ पर असर नहीं। मेरा वजूद सारा ये कहता है झूम के, मेरा वजूद सारा ये कहता है झूम के, मेरा वजूद सारा ये कहता है झूम के। रोटे साग जैसी और रोटे साग जैसी और रोटे साग जैसी और किसी की नजर नहीं, जिसको देखो सरकार। तुम्हारा डर ना होता ये दीवाने कहां जाते, तुम्हारा डर ना होता ये दीवाने कहां जाते, अगर होती ना आपसे निस्बत तो हम पहचाने कहां जाते। हाँ जिसको देखो वो मुस्काना लगता है, बाबा रोटे शाह का ही दीवाना लगता है, जिसको देखो वो मुस्काना लगता है, बाबा रोटे शाह का ही दीवाना लगता है। या मेरे दाता मेरे गल पटा तेरे नाम वाला, मेरे गल पटा तेरे नाम वाला, मेरे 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 गल पटा तेरे नाम वाला, मेरे गल पटा तेरे नाम वाला, मेरे गल पटा तेरे नाम वाला, तेरे नाम नु जग से आंदा है, बाबा रोटे जा का ही दीवाना लगता है।
आज महफिल में अजब रंग जमे जाते हैं, आज महफिल में अजब रंग जमे जाते हैं। अरे यह देखने वालों जरा गौर से देखो, बाबा रोडेशिया सरकार तशरीफ लाते हैं, जिसको देखो वो मस्ताना लगता है, बाबा रोडेशिया का ही दीवाना लगता है। साइया ने एक समय का वाकया कि एक लड़की जेडी हजरत पीर बाबा रोडे शाह सरकार उन्हों का विरद करती रही 24 घंटे, सरकार का विरद करते रहना, सरकार का ना जपते रहना, इन्ना यकीन सरकार ते कि हद तो भी ज्यादा यकीन है सरकार ते। करद्या करद्या समा बीतता गया, लड़की का विआह हो गया, सहुरे परिवार के चली गई। हुण समा बीतता गया, वक्त बीतता गया, 8-10 साल बीत गए, लेकिन लड़की के घरे कोई औलाद नहीं हुई। दुनियादारी के लोगों ने ताने मेने मारने शुरू कर दते, पर उन्हें किसी की परवाह नहीं करने, क्योंकि यह गल सोचनी कि जिस हाल के मेरा दाता मैनू रखता मैं उस हाल के रहना, जो इस हाल के खुश हाँ मैं भी ये खुश हाँ, दुनिया की परवाह नहीं करनी। एक दिन उस लड़की के घर वाले ने लड़के ने जानी कि ताना मीणा मार दिता, कह लगे कमली गल सुन, तू हर वेले रोडेशा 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 करती रही हाँ, वो जे तेरा पीर इन्नी शान वाला कि तेनों एक पुत नहीं दे सकता। वो अगर लड़की कह लगी कमलिया मैनू मेरे पीर से इन्ना का यकीन है कि मैं तो कभी मंगया ही नहीं, मैं तो कभी मंगया नहीं,
ਉਹ ਮੇਰਾ ਯਕੀਨ ਤੇ ਸਰਕਾਰ ਤੇ ਪੱਕਾ, ਯਕੀਨ ਤੇਰਾ ਵੀ ਪੱਕਾ ਹੋਣਾ ਚਾਹੀਦਾ ਤਾਂ ਗੱਲ ਬਣਨੀ ਆ, ਤਾਂ ਗੱਲ ਬਣਨੀ ਆ। ਉਹ ਕਹਿਣ ਲੱਗਾ ਉਹ ਕਿਵੇਂ, ਉਹ ਕਿਵੇਂ? ਉਹ ਕਹਿੰਦੇ ਚੱਲ ਦੋਵੇਂ ਰਣ ਮਿਲ ਕੇ ਦੁਆ ਕਰੀਏ, ਫਰਿਆਦ ਕਰੀਏ ਸਰਕਾਰ ਅੱਗੇ ਕਿ ਸਰਕਾਰ ਸਾਡੀ ਖਾਲੀ ਝੋਲੀ ਦੇ ਵਿੱਚ ਖੈਰ ਪਾ ਦੇ। ਤੇ ਬਸ ਇੰਨੀ ਗੱਲ ਕਹਿ ਦੇਈ, ਜਾਂ ਦਾਤਿਆ ਜਾਂ ਮੇਰੇ ਸਾਈਆਂ, ਜੇ ਆਪਦਾ ਕਰਮ ਸਾਡੇ ਤੇ ਹੋ ਜਾਵੇ, ਜਦੋਂ ਤੁਹਾਡਾ ਮੇਲਾ ਆਵੇ ਮੈਂ ਨਿਆਜ਼ ਬਣਾ ਕੇ ਲੈ ਕੇ ਆਊਂਗਾ, ਮੈਂ ਚਾਦਰ ਚੜਾਉਣ ਵਾਸਤੇ ਆਊਂਗਾ। ਲੇਕਿਨ ਉਸ ਲੜਕੀ ਦੇ ਜਿਹੜਾ ਘਰ ਵਾਲਾ ਸੀ ਲੜਕਾ, ਜਾਣੀ ਉਹ ਫੌਜ ਦੇ ਵਿੱਚ ਸੀ, ਛੁੱਟੀ ਆਇਆ ਹੋਇਆ, ਦਿਲ ਵਿੱਚ ਸੋਚਣ ਲੱਗਾ ਯਾਰ ਉਹ ਕਹਿਣ ਨਾਲ ਕਿਹੜੀ ਗੱਲ ਬਣਦੀ ਆ, ਆਪਾਂ ਕਹਿ ਦਿੰਦੇ ਹਾਂ ਅਤੇ ਪੂਰੀ ਕਰਨੀ ਜਾਂ ਨਹੀਂ ਕਰਨੀ ਹੈ ਫਿਰ ਦੇਖਾਂਗੇ। ਕਹਿਣ ਲੱਗਾ ਚੱਲ ਠੀਕ ਹੈ, ਜੇ ਕਮਲੀ ਗੱਲ ਇੱਥੇ ਮੁੱਕਦੀ ਆ, ਚੱਲ ਆ ਦੁਆ ਕਰੀਏ, ਕਿਉਂਕਿ ਜੋ ਬਾਤ ਦਵਾਈ ਸੇ ਬਣ ਨਾ ਸਕੇ ਵੋ ਬਾਤ ਦੁਆ ਸੇ ਹੋਤੀ ਹੈ, ਜਬ ਕਾਮਲ ਮੁਰਸ਼ਦ ਮਿਲ ਜਾਏ ਤਬ ਬਾਤ ਖੁਦਾ ਸੇ ਹੋਤੀ ਹੈ। ਮੇਰੀ ਦੁਆ ਮੇ ਇਤਨਾ ਤੋ ਅਸਰ ਹੋ ਜਾਏ, ਮੇਰੀ ਦੁਆ ਮੇ ਇਤਨਾ ਤੋ ਅਸਰ ਹੋ ਜਾਏ, ਦਿਲ ਜਬ ਮੇਰਾ ਤੜਫੇ ਤੋਂ ਬਾਬਾ ਰੋਡੇਸ਼ਾ ਕੋ ਖਬਰ ਹੋ ਜਾਏ। ਹੁਣ ਦੋਵੇਂ ਗਏ ਦੁਆ ਕਰਨ, ਉਹ ਲੜਕਾ ਕਹਿਣ ਲੱਗਾ ਯਾਰ ਸਾਈਆਂ ਜਾਂ ਮੇਰੇ ਦਾਤਾ ਬਾਬਾ ਰੋਡੇਸ਼ਾ ਸਰਕਾਰ, ਜੇ ਖਾਲੀ ਝੋਲੀ ਦੇ ਵਿੱਚ ਖੈਰ ਪਾ ਦੇਵੇ ਮੈਂ ਚੰਦਰ ਲੈ ਕੇ ਆਊਂਗਾ, ਮੈਂ ਨਿਆਜ਼ ਚੜਾਉਣ ਵਾਸਤੇ ਆਊਂਗਾ। ਇਹ ਗੱਲ ਕਹਿ ਕੇ ਚਲੇ ਗਏ। ਉੱਧਰੋਂ ਛੁੱਟੀ ਖਤਮ ਹੋ ਗਈ, ਉਹ ਲੜਕਾ ਚਲਾ ਗਿਆ ਆਪਣੀ ਡਿਊਟੀ 'ਤੇ, ਸਮਾਂ ਬੀਤਦਾ ਗਿਆ, ਵਕਤ ਬੀਤਦਾ ਗਿਆ। ਉੱਧਰੋਂ ਐਸੀ ਘੜੀ ਆਈ ਕਿ ਹਜ਼ਰਤ ਪੀਰ ਬਾਬਾ ਰੋਡੇਸ਼ਾ ਸਰਕਾਰ ਦਾ ਕਰਮ ਹੋਇਆ, ਉਸ ਲੜਕੀ ਦੇ ਘਰੇ ਇੱਕ ਚੰਨ ਵਰਗਾ ਪੁੱਤ ਹੋਇਆ, ਚੰਨ ਵਰਗਾ ਪੁੱਤ ਹੋਇਆ। ਸਮਾਂ ਬੀਤਦਾ ਗਿਆ, ਹੁਣ ਲੜਕੀ ਕਹਿਣ ਲੱਗੀ ਕਿ ਉੱਧਰੋਂ ਮੇਲਾ ਸਰਕਾਰ ਦਾ ਆ ਗਿਆ, ਆਪਣੇ ਘਰ ਵਾਲੇ ਨੂੰ ਫੋਨ ਕਰਨ ਲੱਗੀ, ਉਹ ਬੰਦੇ ਰੱਬ ਦੇ ਗੱਲ ਸੁਣ, ਬਾਬਾ ਰੋਡੇਸ਼ਾ ਸਰਕਾਰ ਨੇ ਤੇ ਕਰਮ ਕਰ ਦਿੱਤਾ, ਉਹਨਾਂ ਨੇ ਵਾਅਦਾ ਪੂਰਾ ਕਰ ਦਿੱਤਾ, ਉਹ ਚੱਲਿਆ ਉਹ ਕਮਲਿਆ ਜਿਹੜਾ ਤੂੰ ਵਾਅਦਾ ਕਰ ਲਿਆ, ਆ ਜਾ ਹੁਣ ਸਮਾਂ ਆ ਗਿਆ, ਵਕਤ ਆ ਗਿਆ, ਬਾਬਾ ਰੋਡੇਸ਼ਾ ਸਰਕਾਰ ਦਾ ਮੇਲਾ ਆ ਗਿਆ, ਆਪਾਂ ਨਾਲੇ ਪੁੱਤ ਨੂੰ ਸਲਾਮ ਕਰਾ ਆਈਏ, ਉਹ ਨਾਲੇ ਚਾਦਰ ਚੜਾਈਏ, ਨਾਲੇ ਨਿਆਜ਼ ਦੇ ਆਈਏ। ਹੁਣ ਲੜਕਾ ਕੋ ਕੀ ਕਹਿ ਰਿਹਾ, ਉਹ ਕਹਿਣ ਲੱਗਾ ਕਮਲੀ ਇਹ ਗੱਲ ਸੁਣ ਭਾਗਵਾਨ ਨੇ, ਮੈਨੂੰ ਅਜੇ ਛੁੱਟੀ ਨਹੀਂ ਮਿਲ ਰਹੀ, ਮੈਨੂੰ ਛੁੱਟੀ ਨਹੀਂ ਮਿਲ ਰਹੀ। ਉਹ ਕੋਈ ਗੱਲ ਨਹੀਂ, ਮੇਲੇ ਕਿਹੜੇ ਬੰਦ ਹੋ ਚੱਲੇ, ਜੇ ਇਸ ਮੇਲੇ ਨਹੀਂ ਤਾਂ ਅਗਲੇ ਮੇਲੇ ਸਹੀ, ਜੇ ਇਸ ਮੇਲੇ ਨਾ ਜਾ ਹੂ ਤੇ ਅਗਲੇ ਮੇਲੇ ਦੇਖਾਂਗੇ। ਕਹਿ ਦਿੱਤਾ ਦੇਖਾਂਗੇ, ਅਗਲੇ ਮੇਲੇ ਦਾ ਵੀ ਕੀ ਪਤਾ ਛੁੱਟੀ ਮਿਲਣੀ ਜਾਂ ਨਹੀਂ ਮਿਲਣੀ, ਕਹਿੰਦਾ ਅਗਲੇ ਮੇਲੇ ਦੇਖਾਂਗੇ। ਇੰਨੀ ਗੱਲ ਦੋਨੋਂ ਉੱਧਰ ਕਰ ਰਹੇ, ਉੱਧਰ ਬੇਟੇ ਦੇ ਦਰਦ ਹੋਈ, ਉਹ ਰੋ ਰਿਹਾ ਹਜ਼ੂਰ, ਉਹ ਰੋ ਰਿਹਾ। ਜਦ ਮਾਂ ਦੇ ਕੰਨਾਂ ਦੇ ਵਿੱਚ ਪੁੱਤ ਦੀ ਆਵਾਜ਼ ਪਈ, ਦਰਦ ਚੱਲਿਆ ਨਹੀਂ ਗਿਆ, ਭੱਜੀ ਭੱਜੀ ਅੰਦਰ ਗਈ, ਲੂਣ ਅਜਵਾਇਣ ਲੈ ਕੇ ਆਈ, ਜਦ ਨੂੰ ਬਾਹਰ ਆਈ ਦੇਖਿਆ ਕੀ ਕਿ ਉਸ ਲੜਕੀ ਦਾ ਜਿਹੜਾ ਪੁੱਤ ਸੀ ਉਹ ਮਰ ਗਿਆ, ਉਹ ਮਰ ਗਿਆ। ਹੁਣ ਰੋਂਦੀ ਹੈ, ਰੋਂਦੀ ਹੈ, ਨਾਲੇ ਮਾਫੀਆ ਮੰਗਦੀ ਹੈ, ਯਾਦ ਆਤਾ ਉਹ ਭੁੱਲ ਗਿਆ, ਮੈਂ ਤਾਂ ਨਹੀਂ ਭੁੱਲੀ। ਉੱਧਰੋਂ ਦੇਖਿਆ ਕਿ ਸਰਕਾਰ ਦਾ ਮੇਲਾ, ਹੁਣ ਦਿਲ ਵਿੱਚ ਸੋਚਣ ਲੱਗੀ ਜੇ ਮੈਂ ਰੌਲਾ ਪਾਇਆ, ਜੇ ਲੋਕਾਂ ਨੂੰ ਇਹ ਗੱਲ ਦੱਸੇ ਕਿ ਮੇਰਾ ਪੁੱਤ ਮਰ ਗਿਆ, ਦੁਨੀਆਦਾਰੀ ਦਾ ਕੱਟ ਹੋ ਜਾਣਾ, ਮੇਥੋਂ ਸਰਕਾਰ ਦੇ ਨਹੀਂ ਜਾਇਆ ਜਾਣਾ। ਹੁਣ ਸੋਚਣ ਲੱਗੀ ਪਹਿਲਾਂ ਮੈਂ ਮੇਲੇ 'ਤੇ ਜਾਵਾਂ, ਫਿਰ ਮੈਂ ਦੁਨੀਆ ਨੂੰ ਆ ਕੇ ਦੱਸਾਂਗੀ ਕਿ ਮੇਰਾ ਤਾਂ ਰਾਤ ਦਾ ਪੁੱਤ ਮਰ ਗਿਆ, ਮੇਰੇ ਤਾਂ ਪੁੱਤ ਮਰ ਗਿਆ। ਉਹਨੇ ਕੀ ਕੀਤਾ, ਮੰਜੇ 'ਤੇ ਲੰਮਿਆਂ ਪਾਇਆ, ਬਾਹਰੋਂ ਕੁੰਡਾ ਲਾਇਆ, ਬਾਬਾ ਰੋਡੇਸ਼ਾ ਸਰਕਾਰ ਦੇ ਦਰਬਾਰ ਦਿੱਤੇ ਆ, ਬਾਬਾ ਰੋਡੇਸ਼ਾ ਸਰਕਾਰ ਦੇ ਦਰਬਾਰ ਦਿੱਤੇ ਆਈ। ਸਾਰੇ ਲੋਕ ਕੁਝ, ਕੋਈ ਕੁਝ ਮੰਗਣ ਆਇਆ, ਕੋਈ ਕੁਝ ਮੰਗਣ ਆਇਆ, ਲੇਕਿਨ ਉਹ ਲੜਕੀ ਅੱਖਾਂ ਦੇ ਵਿੱਚ ਅੱਥਰੂ ਚੱਲਦੇ ਰਹੇ, ਸਾਰੀ ਰਾਤ ਸਰਕਾਰ ਤੋਂ ਮਾਫੀਆਂ ਮੰਗਦੀ ਰਹੀ, ਮਾਫੀਆਂ ਮੰਗਦੀ ਰਹੀ, ਅਰਜ਼ਾਂ ਕਰਦੀ ਰਹੀ, ਯਾ ਸਾਈਆਂ ਬਖਸ਼ ਲਈ, ਬਖਸ਼ ਲਈ ਦਾਤਾ, ਬਖਸ਼ ਲਈ ਜੀ, ਅਸੀਂ ਕਹਿ ਕੇ ਭੁੱਲ ਗਏ ਹਾਂ, ਤੂੰ ਤਾਂ ਬਖਸ਼ਣਹਾਰ ਹੈ। ਕਰਦਿਆਂ ਸੁਬਾਹ ਦਾ ਵਕਤ ਹੋ ਗਿਆ, ਜਦੋਂ ਸੁਬਾਹ ਦੀ ਲਾਈਟ ਲੱਗੀ, ਲੜਕੀ ਸੋਚਣ ਲੱਗੀ ਹੁਣ ਮੈਂ ਘਰੇ ਜਾਂਦੀ ਹਾਂ ਅਤੇ ਜਾ ਕੇ ਦੁਨੀਆਦਾਰੀ ਦੇ ਲੋਕਾਂ ਨੂੰ ਆਂਢੀਆਂ ਗੁਆਂਢੀਆਂ ਨੂੰ ਦੱਸਦੀ ਹਾਂ ਕਿ ਮੇਰਾ ਤਾਂ ਰਾਤ ਦਾ ਪੁੱਤ ਮਰ ਗਿਆ, ਮੇਰਾ ਤਾਂ ਰਾਤ ਦਾ ਪੁੱਤ ਮਰ ਗਿਆ। ਹੁਣ ਲੜਕੀ ਨੇ ਸਜਦਾ ਸਲਾਮ ਕੀਤਾ, ਤੁਰ ਪਈ ਆਪਣੇ ਘਰੇ, ਆਪਣੇ ਘਰੇ ਤੁਰ ਪਈ। ਜਦੋਂ ਘਰ ਦੇ ਨਜ਼ਦੀਕ ਗਈ ਤਾਂ ਛੋਟੇ ਜਿਹੇ ਬੱਚੇ ਦੀ ਰੋਣ ਦੀ ਆਵਾਜ਼ ਸੁਣਾਈ ਦਿੱਤੀ, ਰੋਣ ਦੀ ਆਵਾਜ਼ ਸੁਣਾਈ ਦਿੱਤੀ। ਲੜਕੀ ਨੇ ਇੱਧਰ ਦੇਖਿਆ, ਉੱਧਰ ਦੇਖਿਆ, ਚਾਰੇ ਪਾਸੇ ਨਜ਼ਰ ਮਾਰੀ, ਕੋਈ ਨਹੀਂ ਨਜ਼ਰ ਆਇਆ। ਅੱਗੇ ਵਧੀ, ਜਦੋਂ ਅੱਗੇ ਵਧੀ ਆਪਣਾ ਕੁੰਡਾ ਖੋਲਿਆ, ਜਦੋਂ ਦੇਖਿਆ, ਦੇਖਿਆ ਕੀ ਕਿ ਜਿਸ ਮਰੇ ਹੋਏ ਪੁੱਤ ਨੂੰ ਮੰਜੇ ਤੇ ਲੰਮੇ ਪੈ ਕੇ ਗਈ ਹੋਈ ਆ, ਉਹ ਬੈਠਾ ਹੋਇਆ, ਉਹ ਬੈਠਾ ਹੋਇਆ ਭੱਜੀ ਭੱਜੀ ਅੰਦਰ ਗਈ, ਪੁੱਤ ਤੂੰ ਕਿਵੇਂ ਜਿੰਦਾ ਹੋ ਗਿਆ, ਤੂੰ ਤਾਂ ਮਰ ਗਿਆ ਸਾਂ। ਅੱਗੋ ਪੁੱਤ ਕਹਿਣ ਲੱਗਾ, ਮਾਂ ਕੌਣ ਕਹਿੰਦਾ ਮੈਂ ਰਾਤੀ ਮਰ ਗਿਆ, ਮੈਨੂੰ ਤਾਂ ਸਾਰੀ ਰਾਤ ਬਾਬਾ ਰੋਡੇਸ਼ਾ ਸਰਕਾਰ ਆਪਣੀ ਗੋਦ ਦੇ ਵਿੱਚ ਲੈ ਕੇ ਬੈਠੇ ਰਹੇ, ਤੂੰ ਕਹਿੰਦੀ ਮਰ ਗਿਆ ਸਾਂ। ਉਹ ਲੜਕੀ ਬੜੀ ਹੈਰਾਨ ਹੋਈ, ਕਹਿੰਦੀ ਅੱਛਾ ਬਾਬਾ ਰੋਡੇਸ਼ਾ ਸਰਕਾਰ ਇੱਥੇ ਆਏ ਸੀ, ਕਿੱਥੇ ਨੇ? ਉਹ ਕਹਿਣ ਲੱਗੇ ਤੇਰੇ ਕਦਮਾਂ ਦੀ ਆਹਟ ਸੁਣੀ, ਆਵਾਜ਼ ਸੁਣੀ, ਹੁਣੇ ਗਏ। ਭੱਜੀ ਭੱਜੀ ਗਈ, ਬਾਹਰ ਦੇਖਿਆ ਕੋਈ ਨਜ਼ਰ ਨਹੀਂ ਆਈ, ਰੌਲਾ ਪਾ ਦਿੱਤਾ। ਉਹ ਲੱਗੋ ਇੱਧਰ ਆ, ਮੇਰੀ ਗੱਲ ਸੁਣੋ, ਮੈਨੂੰ ਸੌਂ ਲੱਗੇ ਰੱਬ ਦੀ, ਮੈਂ ਝੂਠ ਨਹੀਂ ਬੋਲਦੀ, ਆ ਮੇਰਾ ਪੁੱਤ ਰਾਤੀ ਮਰ ਗਿਆ ਸੀ, ਇਹਨੂੰ ਮੈਂ ਮਰੇ ਨੂੰ ਛੱਡ ਕੇ ਗਈ, ਪਰ ਜਦੋਂ ਹਜ਼ਰਤ ਪੀਰ ਬਾਬਾ ਰੋਡੇਸ਼ਾ ਸਰਕਾਰ ਦੇ ਦਰਬਾਰ ਦੇ ਤੋਂ ਆਈ, ਮਰੇ ਨੂੰ ਛੱਡ ਕੇ ਗਈ, ਜ਼ਿੰਦਾ ਪਾਇਆ। ਲੋਕ ਕਹਿੰਦੇ ਇਹ ਨਹੀਂ ਗੱਲ ਹੋ ਸਕਦੀ, ਇਹ
नहीं गल हो सकती जरा मर जाता है वह कदम जिंदा नहीं होंगे। वह कह लगे कमलियो वह चलियो एक वह भी हस्ती दुनिया के है जी मरे हुए भी जिंदा कर दी मरे हुए भी जिंदा कर दी। कह लगे अच्छा चल सानू दस लैके जाती नाल कहती जाती की मैं कुछ भी नहीं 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 पर खूब निभाया साइया ने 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 मैं जो मंगिया मैं जो चाया मेरी झोली पाया साइया ने मैं जो मंगिया मैं जो चाया मेरी झोली पाया साइया ने उस घर नू जाड़े कौन भला उस घर नू जाड़े कौन भला जिस घर नू बसाया साया ने जिसको देखो वो मस्ताना लगता है बाबा देशा का ही दीवाना लगता है जिसको देखो वो मस्ताना लगता है बाबा देशा का ही दीवाना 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 लगता है।